ਗੂਗਲ ਹਰ ਕੋਈ ਯੂਜ਼ ਕਰਦਾ, ਬਟ ਅਸਲ ਦੇ ਵਿੱਚ ਇਹ ਕੰਮ ਕਿਵੇਂ ਕਰਦਾ? ਸੋਚਿਆ ਕਦੇ ਇਹਦੇ ਬਾਰੇ? ਆਪਾਂ ਨੂੰ ਲੱਗਦਾ ਗੂਗਲ ਤੇ ਕੁਝ ਲਿਖਿਆ ਤੇ ਜਵਾਬ 1 ਸੈਕਿੰਡ ਦੇ ਵਿੱਚ ਆਜੂ। ਨਹੀਂ ਜੀ, ਅਸਲ ਦੇ ਵਿੱਚ ਤੁਹਾਡੀ ਕੁਐਰੀ ਇੱਕ ਲੰਬੀ ਜਰਨੀ ਕਰਦੀ ਹੈ ਜੋ ਤੁਹਾਡੀ ਸੋਚ ਤੋਂ ਵੀ ਪਰੇ ਆ। ਸਫ਼ਰ ਸ਼ੁਰੂ ਹੁੰਦਾ ਤੁਹਾਡੇ ਕੀਬੋਰਡ ਤੋਂ, ਜਦੋਂ ਤੁਸੀਂ ਲਿਖਿਆ ਬੈਸਟ ਲੈਪਟਾਪਸ ਫॉर 2025। ਪਹਿਲਾ ਸਵਾਲ ਆ ਕਿ ਸਿਗਨਲ ਜਾਂਦਾ ਕਿੱਥੇ ਆ? ਪਹਿਲੀ ਰੁਕਾਵਟ DNS ਆ, ਇੱਕ ਡਿਜੀਟਲ ਫੋਨ ਬੁੱਕ ਜੋ google.com ਦਾ ਅਸਲੀ ਐਡਰੈਸ ਲੱਭਦਾ। ਐਡਰੈਸ ਮਿਲ ਗਿਆ ਹੁਣ, ਪਰ ਫਿਰ ਕਨੈਕਸ਼ਨ ਬਣਦਾ ਕਿਵੇਂ ਆ? ਬ੍ਰਾਊਜ਼ਰ ਤੇ ਗੂਗਲ ਦੇ ਸਰਵਰ ਦੇ ਵਿੱਚ ਇੱਕ ਸਿਕਿਉਰ ਹੈਂਡਸ਼ੇਕ ਹੁੰਦਾ। HTTPS ਲੌਕ ਕਨਫਰਮ ਕਰਦਾ ਕਿ ਜੋ ਗੱਲਬਾਤ ਹੋਊਗੀ ਉਹ ਪ੍ਰਾਈਵੇਟ ਰਹੂਗੀ। ਹੁਣ ਤੁਸੀਂ ਤਿਆਰ ਹੋ ਗੂਗਲ ਨੂੰ ਆਪਦਾ ਸਵਾਲ ਪੁੱਛਣ ਲਈ, ਪਰ ਜਵਾਬ ਆਉਂਦਾ ਕਿੱਥੋਂ ਆ? ਗੂਗਲ ਹਰ ਵਾਰ ਲਾਈਵ ਇੰਟਰਨੈਟ ਸਰਚ ਨਹੀਂ ਕਰਦਾ। ਉਹਦੇ ਕੋਲੇ ਆਪਦੀ ਇੱਕ ਮੈਸਿਵ ਲਾਇਬ੍ਰੇਰੀ ਇੰਡੈਕਸ ਆ ਜਿਹਦੇ ਵਿੱਚ ਹੰਡਰਡਸ ਆਫ ਬਿਲੀਅਨਸ ਆਫ ਪੇजेस ਹੈਗੇ ਆ, 100 ਮਿਲੀਅਨ ਗੀਗਾਬਾਈਟ ਤੋਂ ਵੀ ਜ਼ਿਆਦੇ ਆ। ਤੁਸੀਂ ਕੁਝ ਉਹਦੇ ਵਿੱਚ ਲਿਖਦੇ ਹੋ, ਗੂਗਲ ਇੱਕ ਲਾਇਬ੍ਰੇਰੀ ਵਾਂਗੂ ਸਰਚ ਕਰਦਾ, ਨਾ ਕਿ ਲਾਈਵ ਇੰਟਰਨੈਟ ਦੇ ਵਿੱਚ। ਇਮੇਜਿਨ ਇੱਕ ਲਾਇਬ੍ਰੇਰੀਅਨ ਜੋ ਤੁਹਾਡੇ ਸਵਾਲ ਦਾ ਜਵਾਬ ਸੈਕਿੰਡਸ ਦੇ ਵਿੱਚ ਕੱਢ ਕੇ ਦੇ ਦਿੰਦਾ। ਉਹੀ ਹਿਸਾਬ ਆ ਗੂਗਲ ਦੇ ਨਾਲ। ਪਰ ਜਦ ਇੱਕ ਹੀ ਕੁਐਰੀ ਲਈ ਹਜ਼ਾਰਾਂ ਪੇजेस ਮਿਲੇ ਤੇ ਫਿਰ ਡਿਸਾਈਡ ਕਿਵੇਂ ਹੁੰਦਾ ਕਿ ਸਭ ਤੋਂ ਟੌਪ ਤੇ ਉੱਪਰ ਕਿਹੜਾ ਆਊਗਾ? ਇਹ ਹੁੰਦੀ ਆ ਰੈਂਕਿੰਗ। ਗੂਗਲ 200 ਪਲੱਸ ਸਿਗਨਲਸ ਯੂਜ਼ ਕਰਦਾ, ਪੇजेस ਦੇ ਕੀਵਰਡ, ਬੈਕਲਿੰਕਸ, ਸਾਈਟ ਸਪੀਡ, ਮੋਬਾਈਲ ਫ੍ਰੈਂਡਲੀ ਡਿਜ਼ਾਈਨ ਤੇ ਸਭ ਤੋਂ ਵੱਡੀ ਗੱਲ ਤੁਹਾਡੀ ਜਗ੍ਹਾ ਦਾ ਕੰਟੈਕਸਟ, ਮਤਲਬ ਤੁਹਾਡੀ ਲੋਕੇਸ਼ਨ। ਫੁੱਟਬਾਲ ਦਾ ਮਤਲਬ ਕੈਨੇਡਾ ਦੇ ਵਿੱਚ ਅਲੱਗ ਆ ਤੇ UK ਦੇ ਵਿੱਚ ਅਲੱਗ। ਨਾ ਸਿਰਫ ਰੈਲੇਵੈਂਸ ਤੇ ਕੁਆਲਿਟੀ ਵੀ ਇੰਪੋਰਟੈਂਟ ਆ। ਰੈਪਿਊਟੇਬਲ ਸੋਰਸਸ, ਕਲੀਅਰ ਕੰਟੈਂਟ, ਸਪੈਮੀ ਸਾਈਟਸ। ਹਰ ਰੋਜ਼ 40 ਬਿਲੀਅਨ ਸਪੈਮੀ ਪੇजेस ਬਲੌਕ ਕੀਤੇ ਜਾਂਦੇ ਆ, ਪਰ ਇਹ ਰੇਸ ਦੇ ਵਿੱਚ ਵੀ ਇੱਕ ਟਵਿਸਟ ਆ। ਤੁਹਾਡੇ ਸਰਚ ਰਿਜ਼ਲਟਸ ਤੁਹਾਡੇ ਵਾਸਤੇ ਕਸਟਮਾਈਜ਼ ਹੁੰਦੇ ਆ। ਸੇਮ ਕੁਐਰੀ ਪੰਜਾਬ ਦੇ ਵਿੱਚ ਅਲੱਗ ਆ ਤੇ ਟੋਰਾਂਟੋ ਦੇ ਵਿੱਚ ਅਲੱਗ ਆ। ਤੁਹਾਡੇ ਪਾਸਟ ਸਰਚਸ ਤੇ ਡਿਵਾਈਸ ਟਾਈਪ ਵੀ ਇੱਕ ਰੋਲ ਪਲੇ ਕਰਦੇ ਆ। ਤੇ ਅਸਲੀ ਸ਼ੌਕ, ਗੂਗਲ ਕਈ ਵਾਰ ਜਵਾਬ ਪਹਿਲਾਂ ਹੀ ਤਿਆਰ ਕਰ ਲੈਂਦਾ। ਤੁਸੀਂ ਨੋਟਿਸ ਕੀਤਾ ਹੋਣਾ। ਇਹ ਉਹ ਹਿਡਨ ਸਟੈਪ ਆ ਜਿਸ ਦੇ ਬਾਰੇ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ। ਗੂਗਲ ਤੁਹਾਡੇ ਲਿਖਣ ਤੋਂ ਪਹਿਲਾਂ ਹੀ ਗੈਸ ਕਰ ਲੈਂਦਾ ਕਿ ਤੁਸੀਂ ਕੀ ਪੁੱਛਣਾ ਹੁਣ ਉਹਨੂੰ। ਪ੍ਰੈਡਿਕਟਿਵ ਸਰਚ, AI ਇੰਟੈਂਟ ਡਿਟੈਕਸ਼ਨ ਤੇ ਕਦੇ-ਕਦੇ ਤੁਹਾਡੇ ਪਹਿਲਾਂ ਵਾਲੇ ਪੈਟਰਨਸ ਦੇ ਬੇਸ ਤੇ ਇਹ ਜਵਾਬ ਪ੍ਰੀ-ਲੋਡ ਕਰ ਦਿੰਦਾ। ਇਸ ਕਰਕੇ ਕਈ ਵਾਰੀ ਰਿਜ਼ਲਟਸ ਲਾਈਟਨਿੰਗ ਫਾਸਟ ਲੱਗਦੇ ਨੇ। ਸੋ ਇੱਕ ਸਿੰਪਲ ਕੁਐਰੀ ਦਾ ਸਫ਼ਰ ਤੁਹਾਡੇ ਕੀਬੋਰਡ ਤੋਂ ਦੁਨੀਆ ਦੇ ਸਰਵਰਸ ਤੱਕ, ਹੁਣ ਉਹ ਸਰਵਰ ਕਿਤੇ ਵੀ ਹੋ ਸਕਦਾ। ਹੰਡਰਡਸ ਆਫ ਫਿਲਟਰਸ ਕ੍ਰਾਸ ਕਰਕੇ, ਸਪੈਮ ਨੂੰ ਬਲੌਕ ਕਰਕੇ, AI ਦੀ ਮਦਦ ਨਾਲ ਤੁਹਾਡਾ ਜਵਾਬ ਲੈ ਕੇ ਆਉਂਦਾ ਗੂਗਲ, ਉਹ ਵੀ 0.2 ਸੈਕਿੰਡਸ ਦੇ ਵਿੱਚ। ਅਪਕਮਿੰਗ ਵੀਡੀਓ ਦੇ ਵਿੱਚ ਆਪਾਂ YouTube ਬਾਰੇ ਦੇਖਦੇ ਹਾਂ ਕਿ YouTube ਕਿਵੇਂ ਡਿਸਾਈਡ ਕਰਦਾ ਕਿ ਤੁਹਾਨੂੰ ਕੀ ਦਿਖਾਉਣਾ। ਬਲੀਵ ਮੀ, ਉਹ ਵੀ ਮਾਈਂਡ ਬਲੋਇੰਗ ਆ। ਤਾਂ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ ਜਿਹਨੂੰ ਇੰਟਰਨੈਟ ਬਾਰੇ ਬਿਲਕੁਲ ਨਹੀਂ ਪਤਾ, ਤਾਂ ਕਿ ਉਹਨੂੰ ਵੀ ਪਤਾ ਲੱਗ ਜਾਏ ਕਿ ਗੂਗਲ ਅਸਲ ਦੇ ਵਿੱਚ ਕੰਮ ਕਰਦਾ ਕਿਵੇਂ ਆ। ਆਪਾਂ ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਚੰਗਾ, ਸਤਿ ਸ਼੍ਰੀ ਅਕਾਲ, ਰੱਬ ਰਾਖਾ।